ਬਿਸਮਿਲ੍ਲਾਹਿਰਰਹਮਾਨਿਰਰਹੀਮ ਅਸਲਾਮ ਵਾਲੇਕੁਮ। ਕੀ ਹਾਲ ਚਾਲ ਨੇ ਜੀ? ਸਾਰਿਆਂ ਦਾ ਠੀਕ ਠਾਕ ਹੋ? ਸਭ ਦੋਸਤ ਭਾਈ ਅਹਿਬਾਬ ਜੀ, ਸੋਰੀ ਮਾਜ਼ਰਤ ਜਨਾਬ, ਮੈਂ ਤੁਹਾਡੇ ਤੋਂ ਕਾਫੀ ਅਰਸਾ ਦੂਰ ਰਿਹਾ ਅਤੇ ਹੁਣ ਦੁਬਾਰਾ ਇਨਸ਼ਾਅੱਲਾ ਤਾਲਾ ਐਕਟਿਵ ਹੋ ਗਏ ਹਾਂ। ਅੱਲਾ ਪਾਕ ਖੈਰ ਕਰੇ, ਅੱਲਾ ਪਾਕ ਮੇਰੇ ਸਭ ਦੋਸਤਾਂ ਭਾਈਆਂ ਨੂੰ ਸਿਹਤਯਾਬੀ ਤੰਦਰੁਸਤੀ ਵੱਲ ਲੰਬੀ ਜ਼ਿੰਦਗੀ ਤਾਂ ਕਰੇ। ਜੈਸੇ ਕਿ ਥੰਬਨੇਲ ਦੇ ਵਿੱਚ ਤੁਸੀਂ ਵੇਖਿਆ ਹੋਣਾ, ਮੈਂ ਤੁਹਾਡੇ ਵਾਸਤੇ ਇੱਕ ਜਨਾਬ ਬੜੀ ਸਸਤੀ ਅਤੇ ਬੜੀ ਲਾਜਵਾਬ ਚੀਜ਼, ਸਿਰਫ ਤਿੰਨ ਚੀਜ਼ਾਂ 'ਤੇ ਮੁਸ਼ਤਮਿਲ ਹੈ ਅਤੇ ਇਹਦੇ ਫਾਇਦੇ ਬਾਕਮਾਲ ਨੇ। ਤੁਸੀਂ ਕਾਫੀ ਸਾਰੀ ਵੀਡੀਓ ਵੀ ਦੇਖੀਆਂ ਹੋਣਗੀਆਂ, ਇਹਦੇ ਮੁਤਲਕ ਲੋਕਾਂ ਨੇ ਕਾਫੀ ਸਾਰੀ ਬਣਾਈ ਹੋਣਗੀਆਂ, ਮਗਰ ਤਰੀਕਾਕਾਰ ਅਗਰ ਸਾਡਾ ਸਹੀ ਹੋਵੇ ਤਾਂ ਤਰੀਕੇਕਾਰ ਦੇ ਮੁਤਾਬਕ ਇਸ ਚੀਜ਼ ਇਸਤੇਮਾਲ ਕੀਤੀ ਜਾਵੇ ਅਤੇ ਜਨਾਬ 100% ਰਿਜ਼ਲਟ ਮਿਲਦਾ। ਇਸ ਲਈ ਵੀਡੀਓ ਬਣਾਉਣ ਤੱਕ ਲਾਜ਼ਮੀ ਵੇਖਿਆ ਜੇ ਔਰ ਇਹਦਾ ਤਰੀਕਾਕਾਰ ਸਹੀ ਤਰੀਕੇ ਨਾਲ ਸਮਝਿਆ ਜੇ ਔਰ ਇਹਦੇ ਤੋਂ ਮੁਸਤਕਲ ਤੌਰ 'ਤੇ ਲੰਬੇ ਅਰਸੇ ਵਾਸਤੇ ਜਨਾਬ ਫਾਇਦਾ ਹਾਸਲ ਕਰੋ। ਕਮ ਚੀਜ਼ਾਂ ਨੇ, ਕਮ ਖਰਚ ਬਾਲਾ ਨਸ਼ੀਨ ਹੈ ਜਨਾਬ। ਅੱਲਾ ਪਾਕ ਦੀ ਪੈਦਾ ਕੀਤੀ ਚੀਜ਼ਾਂ ਵਿੱਚ ਬੇਤਾਕਤ ਹੈ ਅਤੇ ਉਹਨਾਂ ਦੀ ਅਫਾਦੀਅਤ ਸਿਰਫ ਉਹੀ ਬੰਦਾ ਜਾਣ ਸਕਦਾ ਜਿਹੜਾ ਬੰਦਾ ਉਹਨਾਂ ਚੀਜ਼ਾਂ ਨੂੰ ਸਹੀ ਤਰੀਕੇ ਦੇ ਨਾਲ, ਸਹੀ ਮਿਹਨਤ ਦੇ ਨਾਲ ਇਸਤੇਮਾਲ ਕਰਨ ਜਾਣਦਾ ਹੋਵੇ। ਲਓ ਜਨਾਬ, ਪਹਿਲੀ ਜਿਹੜੀ ਸਾਡੀ ਚੀਜ਼ ਹੈ ਜਨਾਬ, ਉਹ ਜਨਾਬ ਲੌਂਗ ਸ਼ਰੀਫ ਨੇ, ਠੀਕ ਹੈ ਜੀ। ਵੈਸੇ ਲੌਂਗ ਸ਼ਰੀਫ ਤਾਂ ਨਹੀਂ ਕਹਿਣਾ ਚਾਹੀਦਾ ਕਿਉਂਕਿ ਇਹ ਜ਼ਿਆਦਾ ਕੰਮ ਕਰਦੇ ਆ, ਚੁੱਕ ਕੇ ਰੱਖਦੇ ਆ ਅਤੇ ਫਿਰ ਸ਼ਰੀਫ ਤਾਂ ਨਾ ਹੋਏ। ਸ਼ਰੀਫ ਬੰਦੇ ਚੁੱਕਦੇ ਨਹੀਂ, ਕੰਮ ਚੁੱਕ ਕੇ ਨਹੀਂ ਰੱਖਦੇ, ਮਾੜੇ ਬੰਦੇ ਕੰਮ ਚੁੱਕ ਕੇ ਰੱਖਦੇ, ਠੀਕ ਹੈ ਜੀ। ਪਹਿਲੇ ਨੰਬਰ 'ਤੇ ਲੌਂਗ ਲੈਣੇ ਸਰਕਾਰ ਤੁਸੀਂ, ਦੂਜੇ ਨੰਬਰ 'ਤੇ ਜਨਾਬ ਜੈਫਲ, ਠੀਕ ਹੈ ਜੀ, ਅਤੇ ਇਹਦੇ ਬਾਰੇ ਸਾਰੇ ਬਾਈ ਜਾਣਦੇ ਹੋਣੇ। ਤੀਸਰੇ ਨੰਬਰ 'ਤੇ ਜਨਾਬ ਇਹ ਦੇਖੋ ਦਾਲਚੀਨੀ, ਠੀਕ ਹੋ ਗਿਆ, ਇਹ ਦਾਲਚੀਨੀ ਹੈ। ਇਹ ਤਿੰਨ ਚੀਜ਼ਾਂ ਤੁਹਾਡੀਆਂ, ਤਿੰਨ ਚੀਜ਼ਾਂ ਦਾ ਮੁਰੱਕਬ ਹੈ ਜਨਾਬ। ਦਾਲਚੀਨੀ ਆਮ ਕਰਿਆਨੇ ਦੀ ਦੁਕਾਨ ਤੋਂ ਨਹੀਂ ਲੈਣੀ, ਵਿੱਚ ਮਿਕਸ ਬਹੁਤ ਜ਼ਿਆਦਾ ਆ ਰਹੀ ਹੁੰਦੀਆਂ ਨੇ, ਕੱਚੀ ਲੱਕੜ ਅਤੇ ਛੋਟੇ ਵਿੱਚ ਵੀ ਉਹਦੇ ਵਿੱਚ ਮਿਕਸ ਕੀਤਾ ਹੁੰਦੇ ਨੇ, ਉਹ ਜਿੰਨੀ ਵਜ੍ਹਾ ਤੁਸੀਂ ਜਦੋਂ ਚੀਜ਼ ਦੀ ਇਸਤੇਮਾਲ ਕਰਦੇ ਹੋ ਫਿਰ ਤੁਸੀਂ ਕਹਿੰਦੇ ਸਾਨੂੰ ਰਿਜ਼ਲਟ ਨਹੀਂ ਮਿਲ ਰਿਹਾ। ਔਰ ਰਿਜ਼ਲਟ ਤੁਹਾਨੂੰ ਕਿਸ ਤਰ੍ਹਾਂ ਮਿਲੇ? ਕਿਉਂਕਿ ਜੋ ਤੁਸੀਂ ਚੀਜ਼ ਖਾਲਸ ਇਸਤੇਮਾਲ ਹੀ ਨਹੀਂ ਕਰਨੀ ਸਹੀ ਤਰੀਕੇ ਨਾਲ, ਜਿੰਨਾ ਤੁਹਾਨੂੰ ਅਤੇ ਫਿਰ ਤੁਹਾਨੂੰ ਰਿਜ਼ਲਟ ਕਿਸ ਤਰ੍ਹਾਂ ਮਿਲੇਗਾ? ਹੁਣ ਦਾਲਚੀਨੀ ਜਿਹੜੀ ਅਸਲ ਹੈ ਉਹਦੀ ਜਗ੍ਹਾ ਤੁਸੀਂ ਲੱਕੜ ਇਸਤੇਮਾਲ ਕਰੋਗੇ, ਤੁਹਾਨੂੰ ਕੀ ਫਾਇਦਾ ਹੋਏਗਾ? ਲੌਂਗ, ਫਾਰਮੀ ਲੌਂਗ ਲਵੋਗੇ ਅਤੇ ਦੇਸੀ ਲੌਂਗ 'ਚ, ਫਾਰਮੀ ਲੌਂਗ 'ਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਅਤੇ ਕਾਫੀ ਸਾਰੇ ਦੋਸਤਾਂ ਆਪ ਦੀ ਸ਼ਿਕਾਇਤ ਰਹਿੰਦੀ ਵੀ ਅਸੀਂ ਲੌਂਗ ਇਸਤੇਮਾਲ ਕਰ ਰਹੇ ਹਾਂ, ਸਾਨੂੰ ਫਾਇਦਾ ਨਹੀਂ। ਛੋਟਾ ਲੌਂਗ ਛੋਟਾ ਹੋਏਗਾ, ਉਹ ਜ਼ੁਬਾਨ 'ਤੇ ਰੱਖੋਗੇ ਤਾਂ ਬਹੁਤ ਤੇਜ਼ ਹੋਏਗਾ। ਆਮ ਕਰਿਆਨੇ ਦੀ ਦੁਕਾਨ ਤੋਂ ਤੁਹਾਨੂੰ ਮਿਲੇਗਾ ਜਿਹੜਾ ਉਹ ਫਾਰਮੀ ਲੌਂਗ ਹੁੰਦਾ, ਉਹ ਮੋਟੇ ਮੋਟੇ ਲੌਂਗ ਹੁੰਦੇ ਨੇ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈ, ਠੀਕ ਹੈ। ਇਹ ਤੁਹਾਨੂੰ ਆਮ ਚੀਜ਼, ਇਹ ਤੁਹਾਨੂੰ ਸਹੀ ਮਿਲ ਜਾਏਗੀ। ਅਤੇ ਕੋਸ਼ਿਸ਼ ਕਰਿਆ ਕਰੋ ਪ੍ਰਸਾਰੀ ਦੁਕਾਨ ਤੋਂ ਚੀਜ਼ਾਂ ਲੈਣ ਦੀ, ਉਹਨਾਂ ਨੂੰ ਕਿਹਾ ਕਰੋ ਤੁਹਾਨੂੰ ਇੱਕ ਨੰਬਰ ਚੀਜ਼ ਚਾਹੀਦੀ, ਅਸੀਂ ਆਪਣੇ ਵਾਸਤੇ ਇਸਤੇਮਾਲ ਕਰਨੀ ਹੈ ਜਨਾਬ। ਇਹ ਜਨਾਬ ਤੁਸੀਂ ਇੱਕ ਇੱਕ ਤੋਲਾ ਸਾਰੀਆਂ ਲੈ ਲੈਣੀਆਂ ਨੇ ਔਰ ਇਹਨਾਂ ਨੂੰ ਚੰਗੀ ਤਰ੍ਹਾਂ ਪਾਊਡਰ ਕਰ ਲੈਣਾ, ਰਗੜਨਾ, ਕੁੱਟਣਾ, ਗ੍ਰੈਂਡ ਨਹੀਂ ਕਰਨਾ। ਅਗਰ ਕਿਸੇ ਕੋਲ ਘਰ ਦੋਰੀ ਹੋਵੇ, ਅਗਰ ਉਹਦੇ 'ਤੇ ਕੁੱਟ ਲਵੇ ਤਾਂ ਜ਼ਿਆਦਾ ਅੱਛਾ ਵਾ, ਅਗਰ ਉਹਦੇ 'ਤੇ ਨਹੀਂ ਕੁੱਟ ਸਕਦਾ ਜਨਾਬ ਤਾਂ ਫਿਰ ਮਜਬੂਰਨ ਤੌਰ 'ਤੇ ਗ੍ਰੈਂਡ ਤਾਂ ਫਿਰ ਕਰਨੀ ਪੈਣੀ ਹੈ। ਅਤੇ ਕੋਸ਼ਿਸ਼ ਇਹੀ ਕਰਿਆ ਜੀ, ਅਗਰ ਚੀਜ਼ ਦਾ ਰਿਜ਼ਲਟ ਲੈਣਾ ਵਾ, ਫਾਇਦਾ ਲੈਣਾ ਵਾ, ਉਹਨੂੰ ਰਗੜਾਈ ਕੀਤੀ ਜਾਵੇ। ਔਰ ਤੀਸਰੇ ਨੰਬਰ 'ਤੇ ਜਨਾਬ ਇਹਦਾ ਤਰੀਕਾ ਇਸਤੇਮਾਲ, 00 ਕੈਪਸੂਲ ਸੁਬਹ ਖਾਲੀ ਪੇਟ ਲੈਣਾ ਵਾ ਨੀਮ ਗਰਮ ਦੁੱਧ ਨਾਲ, ਜਿਹਨਾਂ ਨੂੰ ਅਸਾਬੀ ਕਮਜ਼ੋਰੀ, ਮਿੱਧੇ ਦਾ ਮਸਲਾ, ਬਲੱਡ ਪ੍ਰੈਸ਼ਰ ਹਾਈ ਹੁੰਦਾ ਵਾ, ਇਹ ਉਹਨਾਂ ਵਾਸਤੇ ਆ, ਠੀਕ ਹੈ। ਔਰ ਇਸੇ ਤਰੀਕੇ ਨਾਲ ਸ਼ਾਮ ਨੂੰ ਖਾਣਾ ਖਾਣ ਤੋਂ ਜਨਾਬ 1 ਘੰਟਾ ਪਹਿਲੇ ਜਾਂ ਖਾਣਾ ਖਾਣ ਤੋਂ 2 ਘੰਟੇ ਬਾਅਦ, ਅਤੇ ਇਨਸ਼ਾਅੱਲਾ ਤਾਲਾ ਦੋਸਤ ਅਹਿਬਾਬ ਇਸਤੇਮਾਲ ਕਰਿਆ ਜੇ, ਇਸਤੇਮਾਲ ਕਰਕੇ ਅਤੇ ਕਮੈਂਟ ਸੈਕਸ਼ਨ ਵਿੱਚ ਲਾਜ਼ਮੀ ਦੱਸਿਆ ਜੇ। ਅਤੇ ਇਹਦੇ ਨਾਲੋਂ ਜਨਾਬ ਜਿਹਦੀ ਵੀ ਛੋਟੀ ਮੋਟੀ ਜਿੰਨੀ ਵੀ ਕਮਜ਼ੋਰੀ ਹੋਏਗੀ, ਅੱਲਾ ਪਾਕ ਦੇ ਫਜ਼ਲ ਕਰਮ ਨਾਲ ਇਨਸ਼ਾਅੱਲਾ ਤਾਲਾ ਰਿਕਵਰ ਹੋਏਗੀ। ਔਰ ਇਸੇ ਤਰ੍ਹਾਂ ਅੱਛੇ ਅੱਛੇ ਨੁਸਖੇ ਜਨਾਬ ਤੁਹਾਡੇ ਵਾਸਤੇ ਸ਼ੇਅਰ ਕਰਦੇ ਰਹਾਂਗੇ।
ਔਰ ਬੜੇ ਸਸਤੇ ਹੀ ਬੜੇ ਹੀ ਨਾਯਾਬ ਕਿਸਮ ਦੇ। ਆਪਣੇ ਚੈਨਲ ਨੂੰ ਲਾਈਕ ਕਰੋ ਔਰ ਸਬਸਕ੍ਰਾਈਬ ਕਰੋ ਔਰ ਬੈੱਲ ਆਈਕੋਨ 'ਤੇ ਕਲਿੱਕ ਕਰ ਦਿਓ ਤਾਂ ਕਿ ਹਰ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਬਾ ਆਸਾਨੀ ਨਾਲ ਪਹੁੰਚ ਸਕੇ। ਹੋਰ ਇਸ ਤੋਂ ਇਲਾਵਾ ਇਹਦਾ ਇੱਕ ਹੋਰ ਵੀ ਬੜਾ ਵੱਡਾ ਫਾਇਦਾ ਜੀ, ਠੀਕ ਹੈ ਜੀ, ਉਹ ਫਾਇਦਾ ਇਹ ਹੈਗਾ ਕਿ ਜਿਨ੍ਹਾਂ ਦੋਸਤਾਂ ਨੂੰ ਮਸਾਨੀ ਦੀ ਕਮਜ਼ੋਰੀ ਬਹੁਤ ਜ਼ਿਆਦਾ ਵਾ, ਇਹ ਉਹਦੇ ਵਾਸਤੇ ਜਨਾਬ ਬਹੁਤ ਫਾਇਦੇਮੰਦ ਹੈ। ਮਿਲਣੇ ਜਨਾਬ ਆਪਣੀ ਅਗਲੀ ਵੀਡੀਓ ਵਿੱਚ, ਤੁਹਾਡਾ ਮੇਰਾ ਅੱਲਾ ਹਾਮੀ ਨਾਸਰ ਹੋਵੇ। ਅਸਲਾਮ ਵਾਲੇਕੁਮ।